ਭੱਜ ਕੇ ਕਰਨ ਲੰਘ ਜਾਓ ਇਹ ਉਸ ਵੇਲੇ ਦੀ ਕਹਾਣੀ ਹੈ ਜਦੋਂ ਤੁਸੀਂ ਵਾਹਿਗੁਰੂ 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 ਕਹਿ ਰਹੇ ਉਦੋਂ ਦੇ ਬੋਲ ਵਾਹਿਗੁਰੂ ਤੇਰੀ ਦਇਆ ਹੋਈ ਤਾਂ ਮੈਨੂੰ ਚੇਤੇ ਆਇਆ ਉਦੋਂ ਚੇਤੇ ਆਇਆ ਅਤੇ ਮੇਰੇ ਅੰਦਰ ਇੱਕ ਚੀਜ਼ ਪੈਦਾ ਹੋਈ आया कि नहीं आया फिर पाल जो तुम चेते करते हो वाहेगुरु करते हो जे तो उस घड़ी ते अंदर एक पुलक भी आनंद की आई है एक घड़ी एक छिन तुम यह महसूस होया भी कहे नानक यह आनंद है कहिंदिया कहिंदिया कहे नानक उदन शुरुआत हो गई एक घड़ी एक फुरना तक जिदन तुम कभी हलाड़ा आ गया ना नाम जपद तो तुम किसी पींग से चढ़ गए आवाज आ रही तुम गुरिंदर सिंह तुम किसी महसूस किया मैं एक पींग से झूट रहा शरीर हट गया सुरत झूट रही महसूस किया कि नहीं कभी किता उस घड़ी ने तुहाडे अंदर बेस बनाता हुण तुहानूं पता लग्या भी इहदे च आनंद हैगा नाम जपण विच जिन्ना चिर तुहानूं इह पता नहीं लगता भी इहदे विच आनंद आ तुसीं जपदे हो ते घड़ी वेख के जपदे हो तुहाडा दिल करदा है 20 मिंट हो गए हुण हट जाइए जिहदे नाल फूटे आउण लग पए घड़ी मुक गई तुसी ते मालक आमों सामने हो गए आनंद देने वाला आनंद लैण वाला आपे देवे ते आपे लेवे देखो दोवां पासिआं दा आप ही स्वामी है आनंद देने वाला भी वह आप आनंद लैण वाला भी वह घड़ी आ गई जदों तुसी आरा वगैरा इधरों इकड़ दुकड़ सब कुछ दूर करके स्वामी दे सामने हो गए कहड़ी घड़ी जदों सिमरन करद्या करद्या कभी हूटा आ गया झूठा आ गया तुहानूं कि सुरत नूं उच्ची बोलो सुरत नूं जदन झूठा आ गया फिर तुसीं कहना मैं झूठनी है हुण भावें सारी रात लंघ जाए आनंदी बड़ा आ रहा सी आखो वाहिगुरू सारी रात लंघ जाए आनंदी बड़ा आ रहा सी उत्थों मन नूं दिल नहीं करना यह साइन है इंडीकेट आ जिहड़ा तुसीं मुड़दे हो घड़ी मुड़ी घड़ी वेखदे हो भी मैं कदों दा बैठा है तुहानूं अगों आनंद नहीं आ रहा ते तुहाडा दिल करदा छेती हट जाइए कोशिश करो मारो चौंकड़े वो बीबी चिट्टी केसकी वाली नूं कहो कितना पुत तू इधर उधर क्यों है ना मेरे लाल आ चश्मा लाया जिन्ना मेरा पुत आनंद लै इतने कोड़िया हाथ रखो रीढ़ की हड्डी सीधी करो मूँह तो कहो करना तो सुनो इतने तो चश्मे फुटे पे आनंद के चश्मे फुटे पे भाग बड़े ते पायो तो भर भर पियो कबीर वेख धारा वगन लगी वगाउन लगा मेरा साहब आखो वाहेगुरू साहब वंडन लगा है तैयार करो बुक करो वाहेगुरू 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 Bye.
ਨੱਚ ਕੇ ਲਿਆਓ ਵਾਹਿਗੁਰੂ ਕਹਿਣਾ ਹਾਂ ਤੋ ਮੀਟ ਗੁਰੂ ਬੋਲੋ अंतर खूटा पढ़े अर्थ की किया खूटा आप भाई साहब शब्द पढ़ रहे थे ना कबीर कर्म करीम का वो करे जाने सर कर्म का अर्थ होंगे कर्म बख्शिश ਇਹ ਬਖਸ਼ਿਸ਼ ਆ ਉਹਦੀ ਜਿਹਦੇ ਤੇ ਕਰਦਾ ਹੈ ਜਿਹਦੇ ਤੇ ਨਹੀਂ ਕਰਦਾ ਇਹ ਤੇ ਉਹੀ ਜਾਣਦਾ ਕੋਈ ਪਹਿਲੀ ਵਾਰੀ ਆਇਆ ਤੇ ਉਹਨੂੰ ਨੱਕੋ ਨੱਕ ਭਰਤਾ ਕਿਸੇ ਦਾ ਸਾਰਾ ਜੀਵਨ ਲੰਘ ਗਿਆ ਇੱਕ ਬੂੰਦ ਨਾ ਡਿੱਗੀ ਗਗਨ ਨਗਰ ਇੱਕ ਬੂੰਦ ਨਾ ਵਰਖੇ गगन नगर केड़ा शरीर का सिर इथों तो जपया इथों ना एक बूंद भी डिगी इथों शब्द ना चलिया अपनी वालों तो कुछ करना जिनी मेरे च गुरु ने समर्था बख्शी मैं वह गल करना अख वेगलू अगे जिसे जगाए प्याए रस ये कहानी होगी कोई खाली रह जाएंगे कोई भर के जाएंगे अख वाहेगुरू आ मैक चुक के अगे हो जाओगे तेरा मैक चुकते हो तो ना ना आ जाओ तुम भी आओ जी प्रमुख इतने प्रतपाल तू चुक दे सारी अगे कर दे अख वाहेगुरू मैं बोलो अंतर खूटा खूटा खू पानी खबर दे रही भी तेरे अंदर अमृत का एक खूह है खूह खूह समझते कुआं अंदर है बाहर नहीं संसार लभदा कितों अख वाहेगुरू पर लभदा फिर कि अमृत परमेश्वर का अमृत नाम लोग बाहरों लभदे फिरते बाहरों बाहरों लभद्या लभद्या सारी जिंदगी बतीत कर दें गुरु खबर दे रहा है जिन्हों मथा टेकया है जिन्हों गुरु मनिया है वो खबर दे रहा बाहर ना जा तेरे अंदर खूह आ ते क्वेश्चन करो महाराज अंदरों कढ़ीए कितना आखो वाहेगुरू चंपड़ा अंदरों अमृत बोलो जी वो अमृत अंदरों कितना कढ़ीए कहते शब्द नहीं शब्द है काढ़ पीए पनहारी पनहारी दी पानी कढ़न वाली आखो वाहेगुरु हुण ते कुछ सौखा हो गया होगा भी अंदर अमृत का कुंड है खूब है तुसी दसो मैनू सज्जन जिहड़े सियाने बैठे हो जिन्होंने खूह वेखे ने कोई खूह कदी चनुकरा वेखे पिंडू जे कोई खूह कदी चार नुकरा वाला वेख्या वेख्या जे गोलंद ਧੁਨੀ ਇੱਥੇ ਜੇ ਅੰਮ੍ਰਿਤ ਇੱਥੇ ਅੰਮ੍ਰਿਤ ਜੇ ਉਹ ਕਦੋਂ ਦਾ ਰੱਖਿਆ ਜੀ ਆਖੋ ਵਾਹਿਗੁਰੂ ਨੌ ਮਹੀਨੇ ਉਸ ਖੂਹ ਦੇ ਵਿੱਚੋਂ ਤੇਰੇ ਮੂੰਹ ਦੇ ਵਿੱਚ ਅੰਮ੍ਰਿਤ ਪੈ ਰਿਹਾ ਸੀ ਜਦੋਂ ਤੂੰ ਮਾਂ ਦੇ ਪੇਟ ਵਿੱਚ ਸੈ ਧਿਆਨ ਨਾਲ ਸੁਣਿਓ ਕਿੰਨੇ ਮਹੀਨੇ ਨੌ ਮਹੀਨੇ ते नौ महीने अमृत अंदर जांदा रहा एक दिन ऐसा आया जिस दिन तू मां दे पेट विचों बाहर आ गया ते किसी ने कैंची नाल नाड़ू कटता वो जिहड़ी नाड़ राही तेनू अमृत आ रहा सी वो नाड़ उत्थे जाके सुंगड़ गई कट्ठी हो गई
ਚੰਗੀ ਤਰ੍ਹਾਂ ਜੇ ਤੁਹਾਨੂੰ ਕਦੀ ਟਾਈਮ ਮਿਲੇ ਤੇ ਆਪਣੀ ਧੁਨੀ ਚ ਉਂਗਲ ਲਾ ਕੇ ਵੇਖੋ ਉੱਥੇ ਕੁਝ ਸੁੰਗੜਿਆ ਹੈ। ਦਰਵਾਜ਼ਾ ਬੰਦ ਹੋ ਗਿਆ, ਜਿੱਥੋਂ ਅੰਮ੍ਰਿਤ ਆਉਣਾ ਸੀ ਉੱਥੋਂ ਦਾ ਦਰਵਾਜ਼ਾ ਬੰਦ ਹੋ ਗਿਆ। ਹੁਣ ਮੇਰਾ ਗੁਰੂ ਕਹਿੰਦਾ ਹੈ ਵੀ ਮੈਂ ਤੈਨੂੰ ਇਹ ਕਹਿੰਦਾ ਵੀ ਡੋਲ ਤੇ ਪਾ ਅੰਦਰ, ਸਵਾਸ ਦਾ ਡੋਲ ਤੇ ਅੰਦਰ ਭੇਜ, ਅੰਮ੍ਰਿਤ ਹੈਗਾ ਇਹ ਮੇਰੀ ਸ਼ਰਤ, ਇਹ ਮੇਰੀ ਗਰੰਟੀ ਹੈ। ਗੁਰੂ ਕਹਿੰਦਾ ਪੂਰਾ, ਸਤਿਗੁਰੂ ਪੂਰੀ ਗੱਲ ਕਰਦਾ। ਮੇਰਾ ਸਤਿਗੁਰੂ ਪਾਤਸ਼ਾਹ ਕਹਿੰਦਾ ਵੀ ਤੇਰੇ ਅੰਦਰ ਅੰਮ੍ਰਿਤ ਦਾ ਇੱਕ ਖੂਹ ਭਰਿਆ ਪਿਆ ਹੈ ਸੱਜਣਾ, ਤੂੰ ਕਿੱਥੋਂ ਲੱਭਦਾ ਫਿਰਨਾ ਹੈ। ਮਹਾਰਾਜ ਕੀ ਕਰੀਏ? ਕਹਿੰਦੇ ਸ਼ਬਦ ਨਾਲ ਕੱਢ, ਸਵਾਸਾਂ ਦੀ ਲੱਜ ਪਾ। ਲੱਜ ਸਮਝਦੇ ਹੋ? ਲੱਜ ਰੱਸੀ, ਸਵਾਸਾਂ ਦੀ ਪਾ ਹਾਂ, ਲਮਕਾ ਹਾਂ ਥੱਲੇ, ਤੇ ਇੱਥੋਂ ਚੁੱਕ ਕੇ ਸ਼ਬਦ ਨੂੰ ਇੱਥੇ ਲਿਆ ਕੇ, ਨਹੀਂ ਨਹੀਂ ਇੱਥੇ ਨਹੀਂ, ਇੱਥੇ ਸਿਰ ਤੇ। ਉਹ ਪਾਣੀ ਕੀ ਕਰੀਦਾ? ਜਿਹੜਾ ਕੱਢੀਦਾ, ਡੋਲ ਨਹੀਂ ਦੇਈਦਾ, ਕਿਸੇ ਚ ਪਾਈਦਾ, ਉੱਥੋਂ ਕੱਢ ਕੇ ਲਿਆ ਕੇ ਆਪਣੇ ਵਿਚਾਰਾਂ ਚ ਪਾ। ਡਰਾਈ ਤੇਰਾ ਸਰੀਰ ਨਹੀਂ, ਸੁਣੋ ਜੀ ਗੁਰੂ ਕੇ ਸਿੱਖੋ, ਡਰਾਈ ਤੇਰਾ ਸਰੀਰ ਨਹੀਂ, ਡਰਾਈ ਤੇਰੇ ਥੋਟ ਨੇ। ਅੱਗ ਲੱਗੀ ਪਈ ਉਹਨਾਂ ਥੋਟਾਂ ਚ, ਅੱਗ ਲੱਗੀ ਪਈ ਤੇਰੇ ਵਿਚਾਰਾਂ ਚ। ਸੱਚਮੁੱਚੀ ਜਿਹਦੇ ਮੂੰਹ ਤੇ ਦਾੜਾ ਵੇਖਦਾ ਉਹਦੇ ਵੱਲ ਵੇਖ ਕੇ ਵੀ ਸਮਝਦਾ ਹੈ ਕਿ ਨਹੀਂ? ਗੁਰੂ ਦੀ ਹਜ਼ੂਰੀ ਚ ਬੋਲੋ, ਸਤਿਗੁਰੂ ਕੀ ਹੋ ਗਿਆ ਮੈਨੂੰ, ਮੇਰੇ ਮਾਲਕ। ਜਿਹੜਾ ਮੈਂ ਸਵੇਰੇ ਬਚਨ ਸੁਣਾਇਆ ਸੀ ਨਾ, ਆਖੋ ਵਾਹਿਗੁਰੂ ਮਹਿੰਡਾ ਮਾਈ ਵਾਲਾ, ਮਹਿੰਡਾ ਮਾਈ ਦੇ ਨਾਲ ਆਨੰਦਪੁਰ ਸਾਹਿਬ ਲੋਕੀ ਈਰਖਾ ਕਰਨ ਲੱਗ ਪਏ ਵੀ ਇਹ ਕੱਲ ਆਇਆ, ਤੈਨੂੰ ਗੁਰੂ ਸਾਹਿਬ ਨੇ ਗੋਦ ਚ ਚੁੱਕ ਕੇ ਜੱਫੀ ਪਾ ਕੇ ਕਿਹਾ ਆਹ ਮਹਿੰਡਾ ਮਾਈ, ਉਹਨੇ ਕਿਹਾ ਆਹ ਮਹਿੰਡਾ ਮਾਈ। ਤੇ ਇੱਕ ਦਿਨ ਆਇਆ ਨਾ ਸੰਗਤ ਵਿੱਚ ਨਾ ਆਇਆ, ਕੌਣ? ਮਹਿੰਡਾ ਮਾਈ। ਤੇ ਕਲਗੀਧਰ ਪਾਤਸ਼ਾਹ ਨੇ ਮੱਥਾ ਚੁੰਮ ਕੇ ਆਖਿਆ ਲੇਟ ਕਿਉਂ ਹੋ ਗਿਆ, ਕੱਲ ਨਹੀਂ ਆਇਆ? ਉਹ ਅਜੇ ਬੋਲਦਾ ਹੀ ਸੀ ਤੇ ਮੇਰੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਮਹਿੰਡਾ ਮਾਈ ਜਿੱਦਣ ਤੂੰ ਗੁਰਦੁਆਰੇ ਹੀ ਨਹੀਂ ਆਉਂਦਾ ਮੇਰਾ ਦਿਲ ਨਹੀਂ ਲੱਗਦਾ। ਕਿਹਨੇ ਕਿਹਾ? ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ। ਈਰਖਾ ਕਰਨ ਲੱਗ ਪਏ ਸੱਚਮੁੱਚ ਹਰ ਜਗ੍ਹਾ ਜਦ ਪਈ, ਕਿਉਂਕਿ ਤੇ ਨਾ ਸੋਚ ਵੀ ਤੂੰ ਪ੍ਰੋਗਰਾਮ ਕਰਾ ਲਿਆ ਤੇ ਸਾਰੇ ਖੁਸ਼ ਨੇ, ਨੋ ਨੋ। ਜਦੋਂ ਈਰਖਾ ਕਰਨ ਲੱਗ ਪਏ ਤੇ ਸਤਿਗੁਰੂ ਨੇ ਇੱਕ ਦਿਨ ਬੁਲਾਇਆ ਅਖਵੇ ਗੁਰੂ ਕੋਲ ਬੁਲਾ ਕੇ ਆਖਿਆ ਮਹਿੰਦਾ ਮਾਈ, ਬੜਾ ਪਿਆਰ ਕਰਦੇ ਸੀ ਮਹਾਰਾਜ ਨੂੰ, ਮੁਲਤਾਨ ਦਾ ਰਹਿਣ ਵਾਲਾ ਸੀ, ਨਾਮ ਸੀ ਭਾਈ ਜਗਤਾ, ਭਾਈ ਜਗਤਾ। ਆਖਿਆ ਤੂੰ ਨਾ ਵਾਪਸ ਚਲ ਜਾ ਆਪਣੇ ਪਿੰਡ ਨੂੰ, ਚੌਂਕੜਾ ਮਨ ਲੈ। ਅੱਛਾ ਦੁੱਖ ਦੀ ਫਿਰ ਕੋ ਗੱਲ, ਫਿਰ ਕੋ ਗੱਲ, ਮੈਨੂੰ ਮਾਫ ਕਰ, ਤੂੰ ਆਪਣੇ ਪਿੰਡ ਨੂੰ ਕੁਛ ਬੋਲੋ ਵਾਪਸ ਚਲ ਜਾ। ਕਿਉਂ ਜੀ? ਸਾਰਿਆਂ ਨੂੰ ਤੁਸੀਂ ਬੁਲਾਉਂਦੇ ਹੋ ਵੀ ਸੰਗਤ ਚਾਓ, ਸੰਗਤ ਚਾਓ। ਮਹਾਰਾਜ ਮੈਂ ਤੁਹਾਡੀ ਸੰਗਤ ਚ ਆ ਗਿਆ, ਇੱਥੋਂ ਮੇਰਾ ਜਾਣ ਨੂੰ ਦਿਲ ਨਹੀਂ ਕਰਦਾ, ਤੁਸੀਂ ਕਹਿੰਦੇ ਤੂੰ ਵਾਪਸ ਮੁੜ ਜਾ। ਤੇ ਸਾਹਿਬ ਕਹਿਣ ਲੱਗੇ ਮਹਿੰਡਾ ਮਾਈ, ਸੰਗਤ ਦੇ ਵਿੱਚੋਂ ਕੁਝ ਲੋਕ ਤੇਰੇ ਨਾਲ ਈਰਖਾ ਕਰਦੇ ਤੇ ਤੇਰਾ ਨੁਕਸਾਨ ਕਰ ਦੇ, ਤੇਰਾ ਕਰ ਦੇਣਗੇ, ਤੇ ਤੂੰ ਆਪਣੇ ਪਿੰਡ ਨੂੰ ਚੱਲ। ਕਹਿਣ ਲੱਗਾ ਪਾਤਸ਼ਾਹ ਵੱਸ ਵੱਸ ਤੇ ਮਾਰੀ ਦੇਣਗੇ, ਤੇਰੇ ਤੋਂ ਦੂਰ ਹੋ ਕੇ ਵੀ ਤੇ ਮੈਂ ਮਾਰੀ ਜਾਣਾ। ਸੱਜਣਾ ਈਰਖਾ ਛੱਡੋਗੇ ਤੇ ਫੁੱਲ ਖਿੜਨਗੇ, ਕਦੀ ਅੱਗ ਵਿੱਚ ਵੀ ਫੁੱਲ ਖਿੜੇ ਨੇ? ਜੇ ਤੁਹਾਡੇ ਮੇਰੇ ਅੰਦਰ ਇੱਕ ਦੂਸਰੇ ਪ੍ਰਤੀ ਈਰਖਾ ਹੈ ਤੇ ਫੁੱਲ ਕਿਤਰਾ ਖਿੜ ਜਾਣਗੇ? ਮਹਾਰਾਜ ਮੇਰਾ ਤੇ ਜਾਣ ਨੂੰ ਦਿਲ ਨਹੀਂ ਕਰ। ਮਹਾਰਾਜ ਪਾਤਸ਼ਾਹ ਕਹਿਣਗੇ ਅਸੀਂ ਤੇ ਤੈਨੂੰ ਬੇਨਤੀ ਕੀਤੀ ਵੀ ਤੂੰ ਆਪਣੇ ਇਲਾਕੇ ਚਲ ਜਾ, ਇੱਥੇ ਲੋਕੀ ਤੇਰੇ ਨਾਲ ਸੱਚਮੁੱਚ ਹੀ ਕਰਦੇ ਨੇ, ਸਿੱਖ ਨਾਲ ਸਿੱਖ ਈਰਖਾ ਕਰਦਾ, ਹੋਰ ਦੀ ਤੇ ਗੱਲ ਹੀ ਛੱਡੋ। ਆਖੋ ਵਾਹਿਗੁਰੂ। ਚਾਰ ਪਸ਼ੂ ਇਕੱਠੇ ਬਹਿ ਕੇ ਰਾਤ ਕੱਢ ਲੈਂਦੇ, ਪਤਾ ਨਹੀਂ ਕੀ ਮੇਰੇ ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਦੀ ਰਜ਼ਾ ਹੈ, ਹੁਣ ਸਿੱਖ ਕੋਲ ਸਿੱਖ ਬਹਿ ਕੇ ਰਾਜ਼ੀ ਨਹੀਂ, ਮੰਨਦੇ ਹੋ ਕਿ ਨਹੀਂ? ਵੇਖੋ ਗੁਰੂ ਬੈਠਾ ਹੈ, ਆਪਣੇ ਅੰਦਰ ਦੇ ਅਨੁਭਵ ਨੂੰ ਦੱਸੋ, ਸਿੱਖ ਸਿੱਖ ਨੂੰ ਵੇਖ ਕੇ ਰਾਜ਼ੀ ਨਹੀਂ। ਏਅਰਪੋਰਟ ਦੇ ਉੱਤੇ ਤੁਹਾਨੂੰ ਕੋਈ ਸਿੱਖ ਮਿਲ ਜਾਏ ਪਰੇ ਨੂੰ ਮੂੰਹ ਕਰ ਲੂਗਾ, ਉਹੀ ਸਿੱਖ ਪਰੇ ਜਾ ਕੇ ਮੁਸਲਮਾਨ ਨਾਲ ਜੱਫੀ ਪਾਊਗਾ, ਹਿੰਦੂ ਨਾਲ ਜੱਫੀ ਪਾਊਗਾ, ਦਾੜੇ ਵਾਲੇ ਨੂੰ ਵੇਖ ਕੇ ਸਰੂਗਾ। ਕੀ ਹੋ ਗਿਆ? ਕਿਹੋ ਜਿਹੀ ਲੋਕਾਂ ਕੀ?
आखो एक नहीं गया कौन नंदा माई। एक दिन फिर अपने घरों तुरैया जिथे उसका कमरा सी जिथे आसन सी ते सुखमनी साहब कितना पढ़ता सी नच के सुखमनी साहब पढ़ता होता सी ते जेडे ईरखालू सी वह डांगा लेके मोड़ दे पिछे खलोते सी उन्होंने लत च डांग अड़ाई ते थले सुट लिया दे डांग लत्तां तोड़तियां किहदियां मेंढा माई दियां पासे तोड़ दिते कोई नहीं रोया नहीं वाहेगुरू वाहेगुरु सुखमनी साहब का जाप करता रहा। ओ मार मूर के अपनी वालों चले गए जो मैं कह लगा उन्होंने ध्यान रखे अखो वाहेगुरू वो डांगा ना लत्तां लुत्तां तोड़ के चले गए भी मर गया। इन्हें जड़िया डांगा टुटिया सी ना कुटद्या कुटद्या वो डांगा के छोटे मोटे डंडे डुंडे बचे सी एक डंडा चुकया पता लग रहा जी उस डंडे के भार नाल उठिया ते चले गए उत्थे हौली हौली रिड़दा रुड़दा। सतगुरु गरीब नवाज पातशाह ने अपने कलेजे ना ला के आख्या मंडे माई तेनू किन्ने मारिया है कहिंदे महाराज मैनू नहीं पता मैनू किन्ने मारिया है जिन्ना मारिया उहदे मूंह ते दाड़ा सी उहदे कलमे च भी कृपान सी उहनां दे सिर विच भी कंघा सी ਉਹ ਵੀ ਕਸ਼ਹਿਰੇ ਵਾਲੇ ਸੀ ਤੇ ਮੈਂ ਕਿਹਨੂੰ ਕਵਾਂ ਜੋ ਦਿਸੇ ਸੋ ਤੇਰਾ ਹੀ ਰੂਪ ਤੇ ਹੈ ਪਤਾ ਲੱਗ ਗਿਆ ਵੀ ਇਹਦਾ ਸਿਦਕ ਪੱਕ ਗਿਆ ਇਹਦੇ ਸਿਦਕ ਵਿੱਚ ਆਨੰਦ ਉੱਤਰ ਆਇਆ ਇਹਨੂੰ ਕੋਈ ਦੂਸਰਾ ਬਗਾਨਾ ਲੱਗਦਾ ਹੀ ਨਹੀਂ। ਫਿਰ ਮੇਰੇ ਸਤਿਗੁਰੂ ਗਰੀਬ ਨਿਵਾਜ ਪਾਤਸ਼ਾਹ ਦੀਨ ਦੁਨੀਆਂ ਦੇ ਮਾਲਕ ਨੇ ਆਖਿਆ ਮੈਂਡਾ ਮਾਈ ਜੋ ਹੋਣਾ ਸੋ ਹੋ ਗਿਆ ਹੁਣ ਮੈਂ ਤੇਰੀ ਡਿਊਟੀ ਲਾਉਣਾ ਮੁਲਤਾਨ ਦੇ ਵਿੱਚ ਜਾ ਕੇ ਪ੍ਰਚਾਰ ਕਰ ਤੂੰ ਗੱਲ ਨੂੰ ਜਾਣ ਲਿਆ ਏ ਵੀ ਸਿੱਖ ਵਿੱਚ ਤੇ ਗੁਰੂ ਚ ਕੋਈ ਅੰਤਰ ਨਹੀਂ ਜੇ ਮਾਰਨ ਵਾਲਾ ਵਾ ਮਾਰੇ ਰਾਖੇ ਆਪ ਹੀ ਆ ਵਾਹਿਗੁਰੂ ਪਰਮੇਸ਼ੁਰ ਆਪ ਮਰੇ ਮਾਰੇ ਵੀ ਆਪ ਆਪ ਹੀ ਮਾਰ ਖਾਂਦਾ ਹੈ ਤੇ ਮਾਰਦਾ ਵੀ ਆਪ ਹੀ ਆ। ਇਹ ਤੁਹਾਨੂੰ ਮੇਰੀ ਬੇਨਤੀ ਹੈ ਈਰਖਾ ਛੱਡੋਗੇ ਤੇ ਫੁੱਲ ਖਿੰਨਗੇ। ਇਹ ਮੈਂ ਕਹਿੰਦਾ ਵੀ ਅੰਦਰੋਂ ਜਿਹੜਾ ਅੰਮ੍ਰਿਤ ਲਿਆ ਕੇ ਤੁਸੀਂ ਇੱਥੇ ਸੁੱਟੋਗੇ ਉਹ ਤੁਹਾਡੇ ਸਰੀਰ ਤੇ ਨਹੀਂ ਪਊਗਾ ਪਾਣੀ ਦੀ ਬਾਲਟੀ ਪਾਓਗੇ ਤੇ ਸਰੀਰ ਤੇ ਪਊ ਜਿਹੜਾ ਅੰਦਰ ਦਾ ਕੱਢਿਆ ਹੋਇਆ ਅੰਮ੍ਰਿਤ ਉਹ ਤੁਹਾਡੇ ਸਰੀਰ ਤੇ ਨਹੀਂ ਪੈਣਾ ਉਹ ਤੁਹਾਡੇ ਵਿਚਾਰਾਂ ਚ ਪੈਣਾ ਡਰਾਈ ਤੁਹਾਡੇ ਵਿਚਾਰ ਨੇ। ਆਖੋ ਵਾਹਿਗੁਰੂ ਮੰਨਦੇ ਹੋ ਗੁਰੂ ਅੱਗੇ ਮਨ ਤਨ ਨਿਰਮਲ ਕਰਤ ਕਿਆਰੋ ਹਰ ਸਿੰਚੈ ਸੁਧਾ ਸੰਯੋਗ ਮਨ ਤੇ ਤਨ ਦੇ ਜਿਹੜੇ ਵਿਚਾਰ ਨੇ ਨਾ ਉਹ ਡਰਾਈ ਨੇ ਉਹਨਾਂ ਦੇ ਉੱਤੇ ਪਾਓ ਵਾਹਿਗੁਰੂ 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 ਇਹ ਤੋਂ ਨਿੱਜ ਗੁਰੂ ਬੋਲੋ ਆਨੰਦ ਆਊਗਾ ਇੱਥੇ ਵਾਜੂਗਾ ਆਨੰਦ ਵਾਹਿਗੁਰੂ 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 ਉੱਥੇ ਅੰਮ੍ਰਿਤ ਵੰਡੀ ਹੈ ਥੱਲਿਓ ਚੁੱਕੋ ਫਿਰ ਤੱਕ ਖੜੋ Bye.
ਕਰਕੇ ਵੀ ਮੁੱਖ ਘੜੀ ਚਾਲ ਕਰ ਤੂੰ ਕਹਿ ਕੇ ਰਿਹਾ ਬਹੁਤ ਤੂੰ ਸੁਣ ਕੇ ਸਹੀ ਆਪਣੇ ਨੂੰ Oh!
मंत्र खोटा। देखो गारंटी भी दे रहा, तुसी भी कुछ लभ्या अंदरों। अंदरों तुसी कुछ लभ्या है, 35-35, 37-37 साल की, 70-70 की साल विच तुसी भी अंदरों लभ्या है, मगर लभ्या वाशना लोभ काम क्रोध लोभ वो अंकार जो कढ़िया जे वो खूब खादा नहीं पता लगता। इस देही अंदर पंच चोर भी बसते हैं, अखवे जो अमृत नाल सांझ पाउण दी जगह ते पंजां चोरां नाल सांझ पाली। इन्नी बनी, इन्नी बनी इस रब की बख्शी पवित्र देह नूं खा गए, मगर उन्हां दे नालों दोस्ती नहीं छड्डी, उन्हां नूं दोस्त बना दे। गुरु कहिंदा सी तू शब्द राही अंदर जा, जिथो तू केवल काम दे फुरने लभदा इत्थे को होर फुरना भी है। अंदर अमृत छुपया पिया, कढ के लिया ते पी, अमृत कढ के लिया के वैसे मैं महसूस किया रोज तुहाडे चरणां च कथा ही करदा गुरु के सिखां दे। सिख इथे आण के भी इथे नहीं कीता कि जाए, कसूर के दा है, कसूर के दा देन वाले दा के लैन वाले दा, लैन वाले ने चोरी की थी नहीं, वो तो इत बिडो हुण इतना बहन दा साइन आ भी ये बंदा शरीर ते इथे आ, आप निकल गया है, फिर मुड़ आऊगा जो भोकू, कसूर के दा है। जे तू खाली धोली झोली लैके इथों मुड़िया है ते कसूर सजना तेरा है, तू लिया नहीं उथे अमृत, इथे ते वंडन डिया सी ओ, तू झोली नहीं कीती। जे कोई कड़ाह प्रसाद कोई वंडदा होवे, एक बंदा खाली हाथ गया, सारिया दी झोलियां भरिया, सारिया दे हाथ विच कड़ा प्रसाद है, सारे ने मिठा मूंह नूं खा लिया, सारे आनंदित हो गए ने, एक बंदा सुक्का ही तुरिया जान डिया, उहनूं पुछिया तू कहिंदा जदों कड़ा प्रसाद वंडन डिया सी मेरी सुरती नहीं सी। इतना ही जिन्ना चिर मेरियां भैणां वीर इत्थे रहिंदे हो सुरत करके हाजर रहा करो। बंगला साहब कल सवेरे कहा सी हाजरां तों मेल है, बोलो भला कला कड़ा प्रसाद जी नहीं इत्थे मिलदा, इत्थे मेहर दा प्रसाद मिलदा है। मेहर करें ਤਾਂ ਖਸਮ ਧਿਆਈ, ਇਹ ਮੇਹਰ ਦੀ ਨਿਸ਼ਾਨੀ ਜੇ ਜਿਹਨਾਂ ਜਿਹਨਾਂ ਦੇ ਮੂੰਹ ਚੋਂ ਵਾਹਿਗੁਰੂ ਨਿਕਲਦਾ ਸਮਝ ਲਓ ਉਹਨਾਂ ਨੂੰ ਮੇਹਰ ਦਾ ਪ੍ਰਸ਼ਾਦ ਮਿਲਿਆ। ਜਿਹੜੇ ਜਿਹੜੇ ਵਾਹਿਗੁਰੂ ਵਾਹਿਗੁਰੂ ਕਹਿੰਦੇ ਉਹਨਾਂ ਨੂੰ ਕੜਾ ਪ੍ਰਸ਼ਾਦ ਤਾਂ ਮਿਲਣਾ ਹੀ ਮਿਲਣਾ, ਉਹਨਾਂ ਨੂੰ ਮੇਹਰ ਦਾ ਵੀ ਪ੍ਰਸ਼ਾਦ ਮਿਲਿਆ ਹੈ। ਜਿਹਨਾਂ ਦਿਨਾਂ ਦੇ ਵਿੱਚ ਮੇਹਰ ਕਰੇ ਤਾਂ ਤੇ ਸੰਤਾਂ ਸੰਗਤ ਨਰਕ ਨਾ ਪਾਈ, ਇਹ ਵੀ ਗਰੰਟੀ। ਇੱਥੇ ਵੀ ਕੇ ਵਾਹਿਗੁਰੂ ਦਾ ਨਾਮ ਜਪ, मैं होर गारंटी देना नरकां नूं नहीं जाएगा। नन्ना नरक परे तेह नाई, तेह ओ बंदे नरक च नहीं पैणगे। साध संग जो हर गुण गाही, जिहड़े संगत च बह के वाहिगुरू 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 Why?
ਜਿਉਂਦੇ ਰਹੋ। ਬਚਨ ਬਾਣੀ ਚੋਂ ਪੜਿਆ, ਕਰਮ ਕਰੇ ਤਾਂ ਬੰਦਾ, ਸਮਝ ਲਓ ਕਿ ਜੀ ਕੋਈ ਗੁਰੂ ਕਾ ਸਿੱਖ ਸਮਝ ਰਹੇ, ਤੂੰ ਬੱਚਾ ਇਹਨਾਂ ਖਿਡਾਰੀਆਂ ਚੋਂ ਕੋਈ ਸਿਰਾ ਲਵੇ। ਕਰਮ ਕਰੇ ਤਾਂ ਬੰਦਾ, ਨਹੀਂ ਕਰੇ ਤਾਂ ਨਿੰਦਾ। ਨਹੀਂ ਬੋਲ, ਬੰਦਾ ਨੀ ਬੰਦਾ ਬੰਦਾ ਬੰਦਾ। ਆ ਤੁਸੀਂ ਹੁਣ ਕੀਤਾ ਹੈ, ਇੱਕ ਜ਼ਰੂਰੀ ਨਹੀਂ ਇਹਨੇ ਤੁਹਾਡੇ ਬੰਧਨ ਤੋੜਨੇ ਨੇ। ਤੁਸੀਂ ਬੰਧਨਾਂ 'ਚ ਪੈ ਵੀ ਸਕਦੇ ਹੋ, ਮੈਂ ਜਪਿਆ ਉਹਦੀ ਛੋਟੀ ਜਿਹੀ ਬਰੀਕੀ ਥੋੜ੍ਹੀ। ਜੇ ਨਹੀਂ ਅੰਮ੍ਰਿਤ ਵੇਲੇ ਉੱਠਦਾ ਤਾਂ ਲੋਕ ਨਿੰਦਾ ਕਰਦੇ, ਉੱਠਦਾ ਨਹੀਂ। ਜੇ ਉੱਠਦਾ ਹੈ ਤਾਂ ਉੱਠ ਕੇ ਵਾਹਿਗੁਰੂ ਦਾ ਨਾਮ ਜਪਦਾ ਹੈ। ਹਾਜ਼ਰ ਹੋ ਲੈ ਉਧਰ, ਵੇ ਤੈਨੂੰ ਫੋਨ ਲੱਗਾ, ਇੰਨੀ ਕਾ ਕਰ ਦਿੱਤਾ ਇਹਨੂੰ ਆਪਾਂ ਸੰਗਤ ਕਹਿੰਦੇ। ਮੇਰੇ ਸਾਧ ਸੰਗਤ ਭਾਜ ਕੇਵਲ ਮਿੰਟ ਆਉਣ ਲਈ ਇੱਥੇ ਵੀ ਫਿਰ ਇੱਕ ਵਾਰ ਕਹਿੰਦਾ, ਬੜਾ ਆਨੰਦਿਤ ਬਚਨ ਦੇ। ਕਰਮ ਕਰੇ ਤਾਂ ਬੰਦਾ, ਜੇ ਸਵੇਰ ਤੋਂ ਉੱਠ ਕੇ ਨਿਤਨੇਮ ਕਰ ਲਿਆ, ਸਿਮਰਨ ਕਰ ਲਿਆ, ਬੰਦਗੀ ਕਰ ਲਈ ਆ, ਤੇ ਸਿਰ ਤੇ ਨਹੀਂ ਇੱਧਰ ਤੇ ਗਏ ਸਕਦੇ, ਫੜਦਾ ਹੈ ਨਾ ਉਹ। ਮੇਰਾ ਬਾਪੂ ਕਹਿੰਦਾ ਨਾ, ਜਿਹਨੂੰ ਤੂੰ ਕਹਿੰਦਾ ਵੀ ਜੁੜਿਆ, ਉਹ ਵੀ ਵੇਖ ਇੱਧਰ ਉੱਧਰ ਵੇਖ ਲਿਆ। ਸਿਰ ਤੇ ਸਵੇਰ ਤੋਂ ਪੰਡ ਇੱਕ ਚੁੱਕ ਲਈ ਆ ਵੀ ਮੈਂ ਇੱਕ ਅੱਜ ਘੰਟਾ ਲਾਇਆ, ਤੇ ਪਤਾ ਨਹੀਂ ਕਿੰਨਿਆਂ ਦੇ ਖੋਲੀ ਅੱਗੇ। ਕਿਸੇ ਨੇ ਪੁੱਛਿਆ ਵੀ ਨਹੀਂ ਵੀ ਤੁਸੀਂ ਉੱਠੇ ਹੋ ਕਿ ਨਹੀਂ। ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਅੱਜ ਉੱਠੇ ਹੋ ਕਿ ਨਹੀਂ, ਮੈਂ ਆਪ ਦੱਸਿਆ। ਕਿਉਂਕਿ ਪੰਡ ਸਵੇਰ ਦੀ ਨਿਤਨੇਮ ਦੀ ਵੀ ਮੈਨੂੰ ਭਾਰੀ ਲੱਗਣ ਡਈ ਸੀ, ਘੰਟਾ ਲਾਇਆ ਤੇ ਮੈਂ ਕਿਸੇ ਨੇ ਜ਼ਿਕਰ ਕੀਤਾ, ਅੱਜ ਮੈਂ ਇੱਕ ਘੰਟਾ ਉੱਠ ਕੇ ਭੈਣ ਜੀ ਸਿਮਰਨ ਕੀਤਾ। ਬੰਦਾ ਬੰਦਾ ਪੰਡ ਦੀ ਪੰਡ ਬੰਧ ਨਹੀਂ, ਨਹੀਂ ਕਰੇ ਤਾਂ ਨਿੰਦਾ, ਨਹੀਂ ਕਰਦਾ ਤੇ ਲੋਕੀ ਨਿੰਦਾ ਕਰਦੇ। ਸੱਜਣਾ ਇਹਦੇ ਵਿੱਚ ਇੱਕ ਬਰੀਕ ਰਸਤਾ ਹੈ ਜਿਹੜਾ ਕੱਢਣਾ ਹੈ, ਪੱਖੋ ਵਾਹਿਗੁਰੂ। ਕਰਮ ਕਰਤ ਹੋਵੇ ਨਿਕਾਮੀ ਨੀ, ਨਿਕਰਮ ਨਿਕਰਮ। ਸਵੇਰ ਤੋਂ ਨਿਤਨੇਮ ਕਰਕੇ ਸਾਰਾ ਦਿਨ ਜ਼ਿਕਰ ਤੱਕ ਨਹੀਂ, ਆਪਣੇ ਆਪ ਚ ਵੀ ਨਹੀਂ ਕਰਨਾ, ਕਿਸੇ ਨਾਲ ਤੇ ਹੋਰ ਕੀ ਕਰਨਾ। ਅੱਜ ਮੈਨੂੰ ਇੱਕ ਮੇਰੀ ਧੀ ਕਹਿੰਦੀ, ਪੱਖੋ ਵਾਹਿਗੁਰੂ, ਰੱਬ ਤਾਂ ਲੱਗ ਗਿਆ। ਮੈਂ ਕਿਹਾ ਕੋਈ ਸ਼ੱਕ ਨਹੀਂ ਕਿ ਰੱਬ, ਮਗਰ ਧੀਏ ਰੱਬ ਤਾਂ ਲੱਗੇ ਹੈ, ਮਗਰ ਇਹਦੀ ਕੋਈ ਗਰੰਟੀ ਨਹੀਂ ਵੀ ਤੂੰ ਆਪਣੇ ਲਾਗੇ ਹੈ ਕਿ ਨਹੀਂ। ਨਹੀਂ ਪਤਾ ਨਹੀਂ, ਕਿਸੇ ਦੇ ਪੱਲੇ ਨਹੀਂ ਪਈ। ਤੂੰ ਰੱਬ ਤਾਂ ਚਤਰ ਚੱਕਰ ਪਾਸੇ, ਚਤਰ ਚੱਕਰ ਪਾਸੇ, ਉਹ ਤਾਂ ਦੂਰ ਗਈ ਨਹੀਂ। ਚਾਰ ਚੁਫੇਰੇ ਸਾਡੇ ਜਿਸ ਤਰ੍ਹਾਂ ਹਵਾ ਹੈ ਪੌਣ ਗੁਰੂ, ਅਤੇ ਚਾਰ ਚੁਫੇਰੇ ਸਾਡੇ ਪੌਣ ਆ, ਰੱਬ ਤਾਂ ਲਾਗੇ। ਅੰਦਰ ਨੂੰ ਖਿੱਚ ਆਜੂਗਾ ਤੇਰੇ ਅੰਦਰ, ਹਵਾ ਹੈ ਚਾਰ ਚੁਫੇਰੇ ਹੈ, ਮਗਰ ਕਦੋਂ, ਜਦੋਂ ਅੰਦਰ ਖੜੇਗਾ। ਮਗਰ ਤੂੰ ਖੁਦ ਆਪਣੇ ਕੋਲ ਹੈਗਾ, ਪਤਾ ਨਹੀਂ ਕਿੱਥੇ ਤੁਰਿਆ। ਤੂੰ ਖੁਦ ਆਪਣੇ ਕੋਲ ਨਹੀਂ ਤੇ ਗੱਲਾਂ ਕਰ ਰਿਹਾ, ਰੱਬ ਮੇਰੇ ਕੋਲ ਹੈਗਾ। ਸੱਚਮੁੱਚ ਹੀ ਰੱਬ ਕੋਲ ਹੋ ਕੇ ਵਿਖਾ ਦੂਗਾ ਜਿੱਦਣ ਤੂੰ ਹਾਜ਼ਰ ਹੋਏਗਾ। ਹਾਜ਼ਰ ਨਹੀਂ, ਚੰਗੀ ਤਰ੍ਹਾਂ ਚੇਤ ਲਓ, ਆਖੋ ਵਾਹਿਗੁਰੂ। ਬਚਨ ਮੈਂ ਇਹ ਕਰ ਰਿਹਾ ਸਾਂ, ਗੁਰੂ ਕੇ ਸਿੱਖਾ ਤੁਦ ਚੇਤਾ ਏ। ਜਦੋਂ ਤੂੰ ਵਾਹਿਗੁਰੂ ਚੇਤੇ ਆਇਓ ਤੇ ਮੇਰੇ ਅੰਦਰ ਇੱਕ ਚੀਜ਼ ਪੈਦਾ ਹੋ ਗਈ। ਕੀ ਜੀ? ਉੱਚੀ ਬੋਲੋ, ਡਰਦੇ ਕਿਉਂ ਜੇ? ਉਹੋ ਹੀ ਪਹਿਲੋਂ ਆਰੰਭਤਾ ਤੇ ਕੀਤਾ ਵੀ ਜਦੋਂ ਆਇਆ ਹੀ ਨਹੀਂ ਤੇ ਮੈਂ ਕਿਤਨਾ ਕਹੂੰਗਾ ਮੈਨੂੰ ਆਨੰਦ ਆਇਆ। ਜਿੱਦਣ ਕਿਤੇ ਇੱਕ ਹੂਟਾ ਆ ਗਿਆ ਆਨੰਦ ਦਾ, ਇੱਕ ਪੁਲਕ ਆ ਗਈ, ਸੱਜਣਾ ਘੜੀ ਕੁੜੀ ਵੇਖਣੀ ਭੁੱਲ ਜਾਓਗੇ। ਫਿਰ ਤਾਂ ਉਸ ਆਨੰਦ ਤੋਂ ਪਿੱਛੇ ਮੁੰਨ ਨੂੰ ਕਿਹਦਾ ਦਿਲ ਕਰਦਾ ਹੈ। ਜੇ ਆਇਆ ਤੇ, ਜੇ ਨਹੀਂ ਆਇਆ ਫਿਰ ਘੜੀ ਮੁੜੀ
किन्ने मिनट हो गए, मिनट कौन वेंदा है, फिर ते आरा भी फिरदा है, सिर ते आरा भी फिरदा है, ते कोई दुख नु थोड़ा वेंदा भी मेरे सिर चारा फिर रहा, आनंद आ गया ना आरे चो भी आनंद आ गया, उबली दी देख भी चो भी आनंद दी, अजे पुलक वेखी नहीं तुसी ते मैं, आनंद ता कछे फुल नु पुछो, कल तक डोडी च बंसे अज खिड़की तरह गया, तेनू अपने आप उत्ते हुसन आउंदा है जदों तू खिड़िया वेना है, आखो वाहिगुरू, यह गल नोट करियो, फुल नू पुछया भी तू अपने आप नू गुड महसूस करदा है जदों तू खिड़िया, मैनू पता ही नहीं मैं खिड़िया, नहीं बल नहीं है वेख मैं भोपाल ता आना जो मेरी सारी अज कथा तेरी सुरत जुड़ी ते फिर टिकट भी अपनी लिया टिक के फुल नू की पुछया जी बोलो फुल नू क्या भी तू उन्हें अगो की है कहना मैनू नहीं पता खिड़िया लोगों ने रौला पाया भी तू असी आपे ही कहने मैं खिड़िया इतने फर्क पै गया लोगों ने रौला पाया क्योंकि लोगों ने खिड़िया वेख्या तुसी ते मैं जिन्ने ना लोकी जो अं कर देना विखा चाहते भी असं कित पहुंचे सिमरन करने वाले की जीव तालू नू लग जाती पुठी हो के सिमरन करने वाले जिन्ना जिन्ना अज तक किया है तो पीता है ना किया करन दे नाल नाल ही पी भी गए उन्हां दी जीवा इस तरह पुठी होकर गेड़ा खा के तल नू लागे घंटिया बदी थले नहीं आउंदी उत्तों बूंदा पैन दया उत्तों बूंदा पैन दया अमृत दया आखो वाहिगुरु गुरु क्या सिखा यह कहानी कोई दसन दसाउण वाली नहीं सी जदों तू जन्मा तो गरीब सहते एक दिन तेनू पैसा मिलना शुरू हो जाए तो रौला पाउणा है जिन्ना तेरा खाली भांडा सी उन्हू तो हूं भरी जाना किसी दसदा ही नहीं भी मेरे को धन आ गया है इस धन की की कहानी है एक दिन बैठा है तो रौला सारी दुनिया से पाता ही तेनू इस धन की कीमत का पता ही नहीं भी ये धन दसीदा नहीं किसी नू कहे रे बकवाद लायो की बक बक करी जाना जिन हर पायो तेरे छपायो जिन्हें वाहिगुरु परमेश्वर के रस नू पाया उन्हें तो छपा लिया किते गवाच न जाए तेरे गड़वे दे विच किते दुद्ध हो गई तू किसी को कितना छपा है तो उन्होंने छला नहीं वजन दिता भी कितने एक गड़वा दुध वाला उल्टा ना हो जाए तो दुध मेरा डुल ना जाए आज जिदन कभी भरदा है इन्हू विखा क्यों फिर है कोई हाथ मार दे चिट्टे वाले तेन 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 के पता लग रहा भी दुध वाला गड़वा इतना भरया हो लिखा विखा फिर कि गलों बचा कोई हाथ ना मार दे कि भरया गड़वा जदों तू बुल हिला ला के लोगों को विखा ना मैं सिमरन कर रहा समझ ला तू गड़वा विखा रहा है किसी ने हाथ मार देना है ये अमृत तेरा डुल जाना है महाराज वो कितना मैं कितना विखा केंद्र जिदन किसी ने कहता ना वीर जी थी तो गल बन गई समझ लो हाथ मार भज नहीं फिर बच के विखाई ऐसा कंडा वजना है ऐसा कंडा हंकार का वजना है वह सारा का जो किया जोड़िया एक मिनट में पराया हो जाना ਇਹ ਉਹ ਧਨ ਆ ਜਿਹੜਾ ਛੁਪਾਇਆ ਜਾਂਦਾ ਹੈ ਜਿਉਂ ਜਿਉਂ ਮੇਰੇ ਸਤਿਗੁਰੂ ਨੇ ਗਰੰਟੀ ਵੀ ਦਿੱਤੀ ਆਖੋ ਵਾਹਿਗੁਰੂ ਜਿਉਂ ਜਿਉਂ ਇਹ ਪਰਮੇਸ਼ੁਰ ਦੇ ਨਾਮ ਦਾ ਧਨ ਵੱਧਦਾ ਹੈ ਤੇ ਉਹ ਭਾਂਡਾ ਵੱਡਾ ਹੁੰਦਾ ਹੈ ਜਿਉਂ ਜਿਉਂ ਪੈਸਾ ਦੁਨੀਆਂ ਦਾ ਵੱਧਦਾ ਹੈ ਤੇ ਭਾਂਡਾ ਛੋਟਾ ਹੁੰਦਾ ਹੈ ਤੁਸੀਂ ਵੇਖਿਓ ਜਿਹਦੇ ਜਿਹਦੇ ਕੋਲ ਪੈਸਾ ਆਊਗਾ ਉਹਦੀ ਸੁਰਤ ਤੇ ਸੋਚ ਛੋਟੀ ਹੁੰਦੀ ਜਾਊ ਜਿਉਂ ਜਿਉਂ ਨਾਮ ਦਾ ਭਾਂਡਾ ਵੱਧ ਭਰੂਗਾ ਕਿਉਂ ਤਾਂ ਬੰਦੇ ਦੀ ਸੋਚ ਮੋਕਲਦੀ ਹੁੰਦੀ ਜਾਂਦੀ ਨਾ ਕੋਈ ਵੈਰੀ ਨਹੀਂ ਵਗਾਨਾ ਸਗਲ ਸੰਗ ਹਮਕੋ ਬੜਕ ਆਈ ਅੱਗੇ ਕਹਿੰਦਾ ਸੀ ਨਹੀਂ ਮੈਂ ਹੀ ਚੰਗਾ ਵਾਂ ਹੁਣ ਕਹਿੰਦਾ ਨਾ ਮੇਰੀ ਵੀ ਕੋਈ ਨਹੀਂ ਬਗਾਨਾ ਵੀ ਕੋਈ ਨਹੀਂ ਸਾਰਾ ਸੰਸਾਰ ਹੀ ਮੇਰਾ ਆਪਣਾ ਹੈ ਇਹ ਤੁਸੀਂ ਸਿੱਖਣਾ ਹੈ ਇੱਥੋਂ ਇਹ ਸਿੱਖਣ ਆਏ ਹੋ ਐਡੀ ਦੂਰੋਂ ਆਖੋ ਵਾਹਿਗੁਰੂ
जे एक पंड बननी भी इनवी रैन सबाई मैं अटेंड करके आया वो तुहाडी मर्जी, जे पंड ला के सिर तो जानी है अपने आप नू चेक करना है भी इनिया रैन सबाइया चो मैं खटिया की ते फिर समझ ला भी कि कमाई शुरू हो चुकी। जिदन कोई अपने घाटे ते वादे नू चेक करता है समझ लो व्यापारी सियाना हो गया। एक अखा मिट के व्यापार करी जांदा है जिन्हों ए भी नहीं पता क्या ते खटिया की खटिया ते की गवाया कदी वेख्या ही ना। आनंद आनंद सबको कहे, सारी दुनिया कहती आनंद आ गया आनंद आ गया, मगर आनंद ता सजना इतो सर्टिफिकेट मिलना सी तेरे कीते हुए सिमरन दे आनंद दा सर्टिफिकेट कितों मिलना सी। जिदन किते इन्हें मोर लानी सी भी इस प्राणी नू आनंद प्राप्त हो गया, तू आपे चुकी फिरना है, एप्लीकेशन भी तेरी अपनी साइन भी तेरे अपने, हर एप्लीकेशन जिन्हों पास करीदा ओदे साइन किसी दे होर दे हुंदे, तुहाडे ते मेरी आनंद दी एप्लीकेशन दे उत्ते साइन गुरु दे होने ने, गुरु ने कहना सिख नू आनंद आ गया। तू आप ही दीजन है कोई घट नहीं साढ़े चो, मैं आखने मेनू ही आ गया तुसी कहन दे सानू आ गया। सजना पढ़ आनंद आनंद सब को कहे, आनंद गुरु ते जानिया जानिया आनंद सदा गुर ते कदों जो कृपा करे प्यारिया, प्यारिया नहीं कृपा करे प्यारे ने कृपा कीती उदो आनंद भरिया, कर कृपा कंची फेरती कंची फेरती किन्हां नूं किलवखां नूं पापां नूं गुनाहां नूं गुरु ने उची बोलो, जिन्ना चिर उन्हां दा भी अंदर जाला वड़िया ना उन्हां चिर आनंद नहीं आउणा। कर कृपा किलविख कट्टे, सारा अंदर दा ला के ते फिर अखां दे विच इक सुरमा पाया ज्ञान दा, पढ़न दसना सत पढ़ना आनंद साहब लोकी लगे ही ने आखो वाहेगुरु, मैं सत बार आनंद साहब पढ़िया जी, मैं सत बार सुखमनी साहब पढ़िया जी। जे तेरी पढ़ी सुखमनी ने तेरे अंदरले पाप ना नस किते ते समझ लवी गिनतियां मिनतियां ते कीतियां सुखमनी साहब अजे पढ़ी नहीं गई, आखो वाहेगुरु। कर कृपा किलविख कट्टे, आखिया जी अंदरों जिनका अज जिन्हें असि कीर्तन कथा करते हैं साडा मोह टुट गया माया तो मोह टुट गया, आखो वाहेगुरु। तुसी दसो ये जिहड़ी बाणी ते कथा है ये कोई वेचण वाली चीज है? जिदन कोई गुरु वेचना शुरू करता है ना, हाजिर हो जी, जिदन कोई गुरु नूं ते गुरु की महिमा नहीं ओदी सुरत विच रहिंदी, ये सेवा है। किसे नूं लक च दर्द हुंदी सी, आखो वाहेगुरु, बैठ के बोलो ना, लक च रहमत नहीं हो गया अगला वेखियो कितने कोई जिहड़े कीर्तन सुनने वाले आखण डे हुणे बुढ़ा कदों हटू। अच्छा लक च दर्द हुंदी सी किसे दे ते किसे साधु ने आण के पानी मंगिया ते ओह कहिंदा जी मेरे बाबा जी लक च दर्द बड़ी हुंदी आ डोल फड़ के ते कट के पानी आपे पी लो। उन्हें आखिया नहीं मैं नहीं कट सकता तू कट के पिया, उन्हें भला करना सी इहदा, आखो वाहेगुरु। उन्हें डोल लमकाया बेचारे ने लक च दर्द हुंदी सी उहदे, कट के संत नूं महात्मा नूं कुछ बोलो पानी पिया, उन्हें कहा ये क्यों तरसदा है तू जो इन पानी पिया क्यों निकलिया तेरे, कहिंदा जी बड़ी पुरानी दर्द आ मेरे लक च, कहिंदा ठीक करदा। साधु ने कहा ठीक करदा होना चाहते हो आई आओ कर लो लक दी दर्द छड़ के जन्मा दी दर्द दूर कर लो, जे करवानी चाहते हो ते ये फुरना लेके मैं अपने गुरु को राजी होके आऊंगा।
आखो वाहेगुरु दूर कर दा। उन्हें कहा जी जे कर दो तेरी बड़ी मेहरबानी। उन्हें कमाल की गल ओदे खेत विचों को बूटी पुटी तो उसके लक ते फेर दी, लक दर्द उस वेले कट गई। ता खड़ा होके सचेत होके कहिंदा बाबा कमाल की दवाई सी, दवाई ते तुहाडे कोल भी कमाल दी आ, बाणियां सिर बाणियां के अकल अलामे के साहिब कलाम मन दा बाणी। ए बाणी नहीं जे, ए बाणियां दी साहिब बाणी जे, एवें नहीं जी। ये साहिब एक अंग तो लेके जिन्नी बाणी है ना ये की है बाणियां दी साहिब। साहिब आख्या ये बाबा जी बूटी ते मेरे खेत विच सी, आंदा मैं इस बूटी नू जानदा सां वी इहदे च किन्नी जान, इस बूटी च चल गया समझ खेती मन। फिर वह साधु तुर पिया, लक दर्द ठीक करके तो साधु पिछों आवाज मारी जिमीदार ने, बाबा जी तुसी ये बूटी मेरे लक च फेर के मेरी लक दर्द कर दी ठीक, ये तो बूटी मेरे खेत च है। जिन्हां जिन्हां दे लक दर्द होया करे मैं उन्हां नूं राजी कर दिया करा। उन्हें कहा कर दिया कर पई ये राम दिन दी। साधु अगे गया मुड़ के आ गया, सुन रहे हो जी सारन समझ लग रही। साधु अगे गया मुड़ के आ कहिंदा पुत्तर एक गल मैं तेनू कहनी भुल गया, ये बूटी उन्ना चिर काम करूगी जिन्ना चिर दवाई दे पैसे नहीं वटे। नहीं पता लगा जी ताड़ी जान नहीं निकली ये गल सुन, जिन्ना चिर इहदी मंग के भेटा नहीं मंगे ना उन्ना चिर ते बाणी पत्थरां नूं तार दूगी। जिदन इहदा तुसीं व्यापार शुरू करता बूटी उही होनी आ, दुनिया रोगी हो जानी आ, सुनने वाला भी रोगी कहने वाला भी रोगी। इहदी सेवा करो, समाज नूं ठीक करो, फ्री वरताओ, रब भुख्या नहीं मरन दूगा। इहदा रेट ना रखो 2,51,000 जां ते फिर मैनूं इहदी पता नहीं गा वी जिहड़ी मैं चीज वेचना 1,00,000 रुपये च इहदा ते मुल ही कोई नहीं। हर आप मुल्क, उच्ची बोलो हर आप। ते फिर असीं मुल वटना शुरू कर दिता, लख वट लिया, किसी ने 51,000 मंग लिया, किसी ने 31,000 मंग लिया, रोज का तमाशा बन के रहेगी। जिधर कोई चीज विकन लगती है उहदी वो अहमियत नहीं रहिंदी। बाणी वेचण वाली चीज नहीं गी, 70 साल गुरु नानक साहब दीन दुनिया के मालिक ने एक पैसा नहीं कितने बाणी का लिया। कबीर ने नहीं लिया, रविदास ने नहीं लिया, समाज के भले लिए हवा ने पैसे पैसे ले। ऑक्सीजन जरा करोना आई सी ते ऑक्सीजन विकती सी जिहड़ी बंदे दे वस सी, मगर पहाड़ा ते वग रही सी, सोहनी वग रही सी, कोई पैसा नहीं सी। रब ने जिहड़ी चीज वरताई उहदा मुल नहीं हुंदा, बाणी दा कोई तुद चेता आए महा आनंदा। जिदन कदी चेते आवे रब एक चीज प्राप्त हुंदी, आनंद नहीं महा आनंद। आनंद ते तुसी रोटी खा के भी कह दिंदे हो कि आनंद आ गया, सोहना कपड़ा पा के भी कहिंदे हो आनंद आ गया, सोहना घर बना के भी कहिंदे हो। एक महा आनंद की कहानी गुरु दे विच कीती आ बाणी दे विच, कहिंदे जदों तू मैनूं चेते आयो ते मेरे अंदर एक चीज पैदा हुई, महा आनंद प्राप्त हो गया। ते सतगुरु गरीब नवाज जदों तू जा विसरे जदों तू मैनूं तुझ चित आए महा आनंदा जिस विसरे जिन्हों ओ विसर गया रब वाहेगुरु परमेश्वर बंदा मर गया है। आनंद मरिया है बंदा जींदा है, इहदे अर्थ जिन्ने टीकियां च लभोगे उत्थे लिखिया आत्मा मर गई। मैं आप जी नूं बेनती करा इत्थे बैठे हो सिखण दी घड़ी च बैठे हो, आत्मा दा वित नहीं गा मर जाना ते जमना, आत्मा अटल है, अडोल है, अडिग है, ना कदी जमदी ना कदी मरदी। ते अर्थ करन वाला कहिंदा भी जदों तू मैनूं विसर गयो मेरी आत्मा मर गई,
नहीं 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 तू मैनु चेते आयो मेरे अंदर एक चीज पैदा हुई कि आनंद पैदा हुआ जो भुल गए हो वो आनंद भर गया आ तुसी हुण जिहड़ा इत्थे बैठे हो ना ते आनंद लै रहे हो चलो मेरे को इन्नी पावर नहीं कीर्तन विचों लाओगे आखो वाहिगुरु बाहर जाके घर जाओगे ये कीर्तन भुल जूगे कथा भुल जूगी ते वो आनंद भी नाल ही मर जू आओ अरदास करिए विसर नहीं सुख दाते विसर सुख दाते हाथ जोड़ के अंदरों आख्यो सुख दाते ये अरदास हमारी स्वामी ये अरदास हमारी स्वामी ये अरदास पहला पायो अंदरों विसर नहीं सुख दाते विसर नहीं सुख दाते विसर नहीं सुख दाते वाहगुरु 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 सवेरे सवेर सैर करने निकले बस इन्हें कहा कि मेरा टाइम पूरा हो गया राजा सवेरे सवेर छे बजे की घोड़े से चढ़ के जंगल में सैर कर निकल गया नाले घोड़े से घूम के उन्होंने सैर करके घंटिया बदी सैर की प्यास लगी पानी कितों दिसिया ना पता लग रहा जी पानी कित दिसया ना ते एक कुटिया दिसी कुटिया समझ वेखी तो इतने महाराष्ट्र च बड़े उलास नगर चल जाओ हैगियां उलास नगर चल जाओगे ना तो उतो थोड़ा जा परे नूं होगे खेतां वल नूं ते उत्थे कुटिया अजे भी जिमीदारां ने बनाईआं जिहनूं इह भी कहिंदे नामदेव दे कबीर दे बचन विच देखो भाई ज्ञान की आई आंधी सबे अडानी भरम की टाटी रहे रमाया दुचते की दो थोन गरानी मोह बलिंडा टूटा त्रिशना छान छान छन परी धर उपर दुरमत भांडा फुट हमी चेत्या करे बाबा कबीर जी की गल उस कुटिया दे विच ध्यान पै गया भी इथों पानी मिल जू किनू राजे ने राजा गया ते पानी पीण सी विनिया गया की होया तानू भाषा मेरी बहुती नहीं आउंदी विनिया गया तीर को वज गया ते छाती च तीर वज के ढेरी हो की वेख्या पंज साल दा बच्चा आए इतना लत ते लत चढ़ाई ते ऐ बैठा
ਚਾਹ ਨਹੀਂ ਨਾ ਰਹਿ ਗਿਆ ਸਿਮਰਨ ਕਰਨ ਦਾ, ਸਿਮਰਨ ਵੀ ਕਰਨਾ ਦੇ। ਇਹ ਨਹੀਂ ਕਿ ਜਿਹੜਾ ਮੈਂ ਤੈਨੂੰ ਇਸ਼ਾਰਾ ਕਰ ਰਿਹਾ ਸੀ ਉਹ ਸੀ, ਸਾਡਾ ਬਾਪ ਇਸ ਤਰ੍ਹਾਂ ਬਹਿੰਦਾ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਕਦੀ ਇਹਦੇ ਤੋਂ ਥੱਲੇ ਬੈਠਾ ਵੇਖਿਆ ਜੇ, ਅਤੇ ਪਿਓ ਅਤੇ ਪੁੱਤ ਦੀ ਸ਼ਕਲ ਮਿਲਦੀ ਅਤੇ ਅਕਲ ਮਿਲਦੀ। ਪਿਓ 'ਤੇ ਕਦੀ ਜਦੋਂ ਬਹਿੰਦਾ ਸੀ ਪੀਰ ਆਸਣ 'ਤੇ ਲੱਕ ਸਿੱਧਾ ਕਰਕੇ ਬਹਿੰਦਾ ਸੀ, ਉਹਦੇ ਪੁੱਤਾਂ ਨੂੰ ਕੀ ਹੋ ਗਿਆ? ਆਹ ਨੌਜਵਾਨ ਉਹਦੇ ਪੁੱਤਾਂ ਨੂੰ ਕੀ ਹੋ ਗਿਆ? ਇਸ ਤਰ੍ਹਾਂ ਬੈਠਾ 5 ਸਾਲ ਦਾ ਬੱਚਾ ਤੇ ਨੇਤਰ ਪਰਮੇਸ਼ੁਰ ਦੀ ਕਿਰਪਾ ਨਾਲ ਮਿੱਟੇ, ਆਪ ਨਹੀਂ ਮਿੱਟੇ, ਮਿੱਟੇ ਗਏ। ਇੱਕ ਹੁੰਦਾ ਅੱਖਾਂ ਮਿਟਣੀਆਂ, ਇੱਕ ਹੁੰਦਾ ਮਿਟੀਆਂ ਗਈਆਂ, ਇੱਕ ਹੁੰਦਾ ਸਮਾਧੀ ਲਾਉਣੀ, ਇੱਕ ਹੁੰਦਾ ਸਮਾਧੀ ਲੱਗ ਗਈ। ਉਸ 5 ਸਾਲ ਦੇ ਬੱਚੇ ਦੀ ਸਮਾਧੀ ਲੱਗ ਗਈ, ਵਾਹਿਗੁਰੂ ਵਾਹਿਗੁਰੂ ਕਰਦੇ ਸਮਾਧੀ ਲੱਗ। ਜਦੋਂ ਸਮਾਧੀ ਲੱਗ ਗਈ ਤੇ ਰਾਜੇ ਨੇ ਵੇਖਿਆ ਵੀ 5 ਸਾਲ ਦਾ ਬੱਚਾ ਮੇਰਾ ਵੀ ਆ ਗਿਆ। ਮਗਰ ਮੈਂ ਇਸ ਤਰ੍ਹਾਂ ਬੈਠਾ ਨਹੀਂ ਕਦੀ ਵੇਖਿਆ। ਇਹ ਤਾਂ ਸੱਜਣੋ ਜਿਹੜੇ ਵਪਾਰੀ ਹੁੰਦੇ ਨਾ, ਇੱਕ ਸ਼ਬਦ ਆਇਆ ਜੀ ਆ ਪਿਆਰਿਓ ਕਾਲੀ ਪੱਗ ਵਾਲਿਓ, ਬਾਣੀ ਚ ਸ਼ਬਦ ਆਇਆ ਆਵੇਂ, ਬੋਲੋ ਹਾਂ ਇਸ ਰਾਸ਼ੀ ਕੇ ਵਪਾਰੀਏ, ਆਓ ਇਕੱਠੇ ਹੋ ਇਸ ਰਾਸ਼ੀ ਦੇ ਵਪਾਰੀ ਲੋਕੋ, ਆਓ ਇਕੱਠੇ ਹੋ ਕੇ ਵਪਾਰ ਕਰੀਏ। ਵਾਹਿਗੁਰੂ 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 ਚਲੋ ਚਲੋ ਕਰੋ ਵਪਾਰ, ਵਾਹਿਗੁਰੂ ਸੱਚ ਵਪਾਰ ਕਰੋ ਵਪਾਰੀ। ਇਸ ਰਾਸ਼ੀ ਕੇ ਜਿਨ੍ਹਾਂ ਨੂੰ ਇਸ ਰਾਸ਼ੀ ਨਾਲ ਪਿਆਰ ਆ, ਆਓ ਇਕੱਠੇ ਹੋ ਕੇ ਵਪਾਰ ਕਰੀਏ, ਸੰਗਤ ਵਿੱਚ ਵੀ ਕੇ ਰੱਬ ਦਾ ਨਾਮ ਜਪੀਏ, ਵਪਾਰ ਕਰੀਏ। ਉਸ ਬੱਚੇ ਨੇ ਇਸ ਤਰ੍ਹਾਂ ਬੈਠਾ, ਇਸ ਤਰ੍ਹਾਂ ਉਸ ਤਰ੍ਹਾਂ ਕਰਨ ਦਾ ਕੋਈ ਗੱਲ ਨਹੀਂ, ਇਸ ਤਰ੍ਹਾਂ ਬੈਠਾ ਸੀ। ਤੇ 5 ਸਾਲ ਦੇ ਬੱਚੇ ਦੀ ਸੁਰਤ ਪਰਮ ਪੁਰਖ ਦੀ ਘਾਟੀ ਤੇ ਜਾ ਕੇ ਬੈਠੀ, ਦਸਵਾਂ ਦੁਆਰਾ ਅਗਮ ਅਪਾਰਾ ਪੜਿਆ ਨਾ, ਚਲੋ ਅੱਜ ਵੇਖੋ ਪਰਮ ਪੁਰਖ ਕੀ ਇੱਥੋਂ ਵਰਣ ਡਿਆ ਬੱਚੇ ਦੇ ਉੱਤੇ। ਤੇ ਬੱਚਾ ਆਨੰਦਿਤ ਹੋਇਆ, ਆਨੰਦ ਝੂਮਣ ਡਿਆ, ਰਾਜੇ ਦੀਆਂ ਡਾਡਾਂ ਨਿਕਲ, ਹੈ ਮੇਰੀਏ ਜਿੰਦੇ 5 ਸਾਲ ਦਾ ਬੱਚਾ ਮੇਰਾ, ਜੂਸ ਪੀਣ ਵਾਲਾ, ਫਰੂਟ ਖਾਣ ਵਾਲਾ, ਚਿੱਟੀ ਪੱਗ ਵਾਲਾ, ਸਮਝ ਗਿਆ ਨਾ? ਇਸ ਤਰ੍ਹਾਂ ਦੀ ਪੁੱਤ ਇੱਧਰ ਉੱਧਰ ਵੇਖੀ ਦਾ ਗੱਲ ਤੇ ਬੜੀ ਟਿਕਾਣੇ ਦੀ, ਚੋਟ ਹੀ ਵੱਜਣੀ ਕਿਤੇ ਆਖੋ ਵਾਹਿਗੁਰੂ। ਬੱਚਾ ਤੇ ਮੇਰਾ ਵੀ ਹੈਗਾ, ਕਦੀ ਮੈਂ ਇਸ ਤਰ੍ਹਾਂ ਬੈਠਾ ਉਹਨੂੰ ਵੇਖਿਆ ਨੀ। ਇਹਨੂੰ ਕੀ ਮਿਲ ਗਿਆ? ਅਜੇ ਸੋਚਦਾ ਹੀ ਸੀ ਤੇ ਨੇਤਰ ਤਾਂ ਚੁੱਕੇ ਤੇ ਕੁਟੀਆ ਦੇ ਵਿੱਚ ਉਹਦੀ ਮਾਂ ਬੈਠੀ, ਤੇ ਮਾਂ ਦਾ ਵੀ ਉਹ ਹੀ ਆਸਣ, ਤੇ ਮਾਂ ਦੇ ਵੀ ਪਰਮ ਪੁਰਖ ਦੀ ਘਾਟੀ ਤੋਂ ਬੂੰਦਾਂ ਪੈਣ ਡਈਆਂ। ਉੱਤੋਂ ਅਨਹਦ ਸ਼ਬਦ ਦਸਮ ਦੁਆਰ ਵੱਜਿਆ, ਬੋਲੋ ਭਲਾ ਅਜੇ ਇੱਥੋਂ ਬੋਲਦਾ। ਤੇ ਆਹ ਰਸਨਾ ਚੁਗਲੀ ਕਰਦੀ ਹੈ ਤੇ ਇਹੋ ਵਾਹਿਗੁਰੂ ਕਹਿੰਦੀ, ਇੱਥੋਂ ਰਸ ਨਹੀਂ ਵਰਤ ਸਕਦਾ। ਇਹੋ ਹੀ ਰਸਨਾ ਚੁਗਲੀ ਕਰਦੀ, ਜਿਹਨੇ ਜੇਵਾ ਦਿੱਤੀ ਬੋਲੇ ਤਾਤ, ਇਹੋ ਹੀ ਸੜੀਆਂ ਗੱਲਾਂ ਕਰਦੀ ਹੈ, ਕਰਦੀ ਕਿ ਨਹੀਂ? ਇਹੋ ਹੀ ਹੁਣ ਅੰਮ੍ਰਿਤ ਨਾਮ ਬੋਲੂਗੀ ਤੇ ਅੰਮ੍ਰਿਤ ਨਹੀਂ ਵਰਤਣਾ, ਅੰਮ੍ਰਿਤ ਕਿਤੇ ਹੋਰ ਥਾਂ ਵਰਤਣਾ। ਉੱਤੋਂ ਜਾ ਅਨਹਦ ਸ਼ਬਦ ਦਸਮ ਦੁਆਰ ਵੱਜਿਆ, ਤੈਂ ਅੰਮ੍ਰਿਤ ਨਾਮ ਚੋ ਆਇਆ ਥਾ, ਉੱਥੋਂ ਅੰਮ੍ਰਿਤ ਚਾਹੁੰਦਾ। ਮਾਂ ਦੀ ਸਮਾਧੀ ਵੇਖੀ, ਆਖੋ ਵਾਹਿਗੁਰੂ। ਸਮਾਧੀ ਵੇਖ ਕੇ ਫਿਰ ਕਦੀ ਮਨ ਵਿੱਚ ਵਿਚਾਰ ਆਏ, ਰਾਣੀ ਤੇ ਮੇਰੀ ਵੀ ਇੰਨੀ ਕੁ ਉਮਰ ਦੀ ਆ,
ਇਹਨੇ ਨੇ ਸੁੰਦਰ ਗਹਿਣੇ ਪਾਉਂਦੀ ਆਖੋ ਵਾਹਿਗੁਰੂ ਇਹਨੇ ਨੇ ਸੁੰਦਰ ਰਥਾਂ ਤੇ ਘੁੰਮਦੀ ਮਗਰ ਮੈਂ ਉਹਨੂੰ ਕਦੀ ਗਾਹ ਕੇ ਵੇਖੋ ਹਾਂ ਭਲਾ ਤੇ ਆਖੋ ਵੀ ਇਤਨਾ ਬੈਠੀ ਕਦੀ ਵੇਖੀ ਨਹੀਂ ਵੇਖੀ ਜੇ ਆਪੋ ਆਪਣੇ ਘਰ ਦੀ ਤੂੰ ਵੇਖੀ ਤੁਸੀਂ ਵੇਖੀ ਸਾਰੀ ਸਤਸੰਗਾਂ ਸਿਆ ਇਸ ਅਵਸਥਾ ਵਿੱਚ ਇਤਨਾ ਨਹੀਂ ਕਦੀ ਬੈਠੀ ਵੇਖੀ ਜਿਤਨਾ ਉਹ ਬੈਠੀ ਸੱਚੀ ਮੈਂ ਜੀ ਉਹਦੀ ਬਹਿਣੀ ਉਹਨੂੰ ਖਾ ਗਈ ਰਾਜੇ ਨੂੰ ਉਹਦੀ ਬਹਿਣੀ ਚੌਂਕੜਾ ਮਾਰਨਾ ਹੀ ਇੱਕ ਰਾਜੇ ਨੂੰ ਖਾ ਗਿਆ ਰਾਜੇ ਦਾ ਘੋੜਾ ਗਾਹ ਨਹੀਂ ਤੁਰਦਾ ਆਖੋ ਵਾਹਿਗੁਰੂ ਫਿਰ ਪਿੱਛੇ ਧਿਆਨ ਮਾਰਿਆ ਤੇ ਉਹ ਲੱਕੜਹਾਰਾ ਸਿੱਖ ਗਰੀਬ ਆਪ ਬੈਠਾ ਤਿੰਨ ਹੀ ਘਰ ਚ ਜੀ ਤੇ ਤਿੰਨਾਂ ਦੀ ਸਮਾਧੀ ਲੱਗੀ ਤੇ ਤਿੰਨਾਂ ਦੀ ਸਮਾਧੀ ਦੇ ਵਿੱਚੋਂ ਵਰਸਦਾ ਅੰਮ੍ਰਿਤ ਵੇਖ ਕੇ ਰਾਜਾ ਖਲੋਤਾ ਰਿਹਾ ਅੱਖਾਂ ਪੱਥਰ ਹੋ ਗਈਆਂ ਕੁਝ ਕੁ ਮਿੰਟ ਬਾਅਦ ਪਹਿਲੋਂ ਬੱਚੇ ਨੇ ਇੱਥੇ ਹੱਥਾਂ ਦੇ ਅੱਖਾਂ ਤੇ ਹੱਥ ਫੇਰ ਕੇ ਆਖਿਆ ਵਾਹਿਗੁਰੂ ਤੇਰਾ ਸ਼ੁਕਰ ਉੱਥੋਂ ਦੀ ਸੈਰ ਕਰਾ ਕੇ ਲਿਆਇਆ ਹੈ ਵਾਹਿਗੁਰੂ ਤੇਰਾ ਜਿੱਥੇ ਕੋਈ ਨਾ ਅੱਜ ਤੱਕ ਜਾ ਸਕਿਆ ਮੈਨੂੰ ਪੰਜਾਂ ਸਾਲਾਂ ਦੇ ਨੂੰ ਤੂੰ ਸੈਰ ਕਰਾਤੀ ਵਾਹਿਗੁਰੂ ਤੇਰਾ ਲੱਖ ਵਾਰ ਸ਼ੁਕਰ ਹੈ ਦੋ ਮਿੰਟ ਬਾਅਦ ਉਹਦੀ ਮਾਂ ਨੇ ਅੱਖਾਂ ਖੋਲੀਆਂ ਤੇ ਆਖਿਆ ਵਾਹਿਗੁਰੂ ਤੇਰਾ ਫਿਰ ਪਿਓ ਨੇ ਆਖਿਆ ਵਾਹਿਗੁਰੂ ਤੇਰਾ ਬਸ ਅੱਖਾਂ ਤੇ ਹੱਥ ਫੇਰ ਕੇ ਅੱਖਾਂ ਖੇੜੀਆਂ ਸਾਹਮਣੇ ਰਾਜਾ ਖਲੋਤਾ ਸ਼ਿਵਨਾਭ ਰਾਜੇ ਦਾ ਨਾਮ ਬੋਲੋ ਸ਼ਿਵਨਾਭ ਲੰਕਾ ਦਾ ਰਾਜਾ ਤਮਿਲਨਾਡ ਦਾ ਰਾਜਾ ਉਦੋਂ ਲੰਕਾ ਨਹੀਂ ਸੀ ਬਣੀ ਅੱਖ ਵਾਹਿਗੁਰੂ ਉਸ ਰਿਆਸਤ ਦਾ ਰਾਜਾ ਸਾਹਮਣੇ ਖਲੋਤਾ ਸੀ ਤੇ ਭੱਜ ਕੇ ਜਾ ਕੇ ਆਪਣੇ ਆਸਣ ਤੋਂ ਗਰੀਬ ਸਿੱਖ ਭੱਜ ਕੇ ਜਾ ਕੇ ਉਹਨੂੰ ਮੱਥਾ ਟੇਕਣ ਲੱਗਾ ਵੀ ਮੇਰੀ ਰਿਆਸਤ ਦਾ ਰਾਜਾ ਹੈ ਰਾਜੇ ਦੀਆਂ ਡਾਡਾਂ ਨਿਕਲ ਗਈਆਂ ਸੱਜਣਾ ਮੈਨੂੰ ਕਿਉਂ ਲੱਗਾ ਕਰ ਮੱਥਾ ਟੇਕਣ ਉਹਨੇ ਕਿਹਾ ਜੀ ਤੁਸੀਂ ਸਾਡੀ ਰਿਆਸਤ ਦੇ ਉਹਨੇ ਕਿਹਾ ਨਾ ਜਿਸ ਨਾਮ ਰਦੇ ਬੋਲੋ ਸੋਈ ਵੱਡ ਰਾਜਾ ਜਿਸ ਨਾਮ ਰਦੇ ਸੋਈ ਵੱਡ ਰਾਜਾ ਪ੍ਰਭ ਕੋ ਸਿਮਰੇ ਸੇ ਬੇਮੋਹਤਾਜੇ ਪ੍ਰਭ ਕੋ ਸਿਮਰੇ ਸੇ ਸਰਬ ਕੇ ਰਾਜੇ ਕੋਟ ਲਾਖ ਸਰਬ ਕੋ ਰਾਜਾ ਜਿਸ ਹਿਰਦੇ ਨਾਮ ਤੁਹਾਰਾ ਲੱਖਾਂ ਪਾਤਸ਼ਾਹੀਆਂ ਦਾ ਉਹ ਰਾਜਾ ਹੈ ਜਿਹਦੇ ਹਿਰਦੇ ਚ ਵਾਹਿਗੁਰੂ ਵਾਹਿਗੁਰੂ ਚਾਰ ਮਿੰਟ ਬਾਕੀ ਸਿੰਘ ਨੇ ਕਿਹਾ ਸੀ ਕਿ 9 ਵਜੇ ਆ ਮੈਂ ਉਹਨਾਂ ਨੂੰ ਬੇਨਤੀ ਕੀਤੀ ਇਹ ਪ੍ਰੇਮੀ ਕੀਰਤਨ ਦਾ ਰਸ ਪੀਣ ਆਏ ਆ ਦੂਰੋਂ ਦੂਰੋਂ ਚੱਲ ਕੇ ਚਲੋ ਗੁਰੂ ਨਾਨਕ ਨੇ ਦਇਆ ਕੀਤੀ ਆਪਾਂ ਕੁਝ ਘੜੀਆਂ ਜੁੜੇ ਹਾਂ ਅਰਦਾਸ ਕਰਿਓ ਮੈਂ ਵੀ ਜੁੜਾਂ ਤੁਸੀਂ ਵੀ ਜੁੜੋ ਜੁੜੇ ਦੀ ਕੀਮਤ ਆ ਫੁੱਲ ਉਹੋ ਹੀ ਕੀਮਤਦਾਰ ਆ ਜਿਹੜਾ ਡਾਲੀ ਨਾਲ ਟੁੱਟ ਗਿਆ ਤੇ ਪੈਰਾਂ ਚ ਰੁਲਦਾ ਅਰਦਾਸ ਕਰਿਓ ਜੁੜੇ ਰਹੀਏ ਅਰਦਾਸ ਕਰਿਓ ਕੋਈ ਆਪ ਜੀ ਨੂੰ ਰੱਬ ਦਾ ਪਿਆਰਾ ਮਿਲੇ ਹਰ ਸਿਉ ਦੇਵ ਜੋਰ ਕੋਈ ਜਨ ਸਿਉ ਦੇਵ ਜੋਰ ਹਰ ਸਿਉ ਰਾਜੇ ਨੇ ਆਖਿਆ ਨਹੀਂ ਮੈਨੂੰ ਮੱਥਾ ਨਾ ਟੇਕ ਇੱਕ ਗੱਲ ਦੱਸ ਦੇ ਇਹ ਜੁਣ ਦੀ ਜੁਗਤੀ ਕਿੱਥੋਂ ਸਿੱਖੀ ਤੇ ਕੀ ਬੋਲਦਾ ਸੀ ਉਹ ਕਹਿੰਦੇ ਜੀ ਇੱਕ ਵਾਰ ਵਾਹਿਗੁਰੂ ਕਿਹਾ ਸੀ ਮੈਨੂੰ ਨਹੀਂ ਪਤਾ ਮੈਂ ਕਿੱਧਰ ਗਿਆ ਐਸੇ ਆਪਾਂ ਕਿੰਨੀ ਵਾਰ ਕਿਹਾ ਹੈ ਅੱਖ ਵਾਹਿਗੁਰੂ ਮਗਰ ਉੱਥੇ ਦੇ ਉੱਥੇ ਬੈਠੇ ਇੱਕ ਵਾਰ ਵਾਹਿਗੁਰੂ ਕਿਹਾ ਸੀ ਮੈਨੂੰ ਨਹੀਂ ਪਤਾ ਮੈਂ ਕਿੱਧਰ ਗਿਆ ਵਾਂ ਤੇ ਕਿੱਥੇ ਜਾ ਕੇ ਸੂਰਤ ਚੜ ਗਈ ਤੇ ਘੰਟਿਆਂ ਵੱਧੀ ਬਹਿ ਕੇ 3 ਵਜੇ ਤੋਂ 6 ਵਜੇ ਤੱਕ ਮੈਨੂੰ ਅੱਜ ਪਤਾ ਲੱਗਾ ਹੁਣ ਪਤਾ ਲੱਗਾ ਹੈ ਵੀ ਇਸ ਸ੍ਰਿਸ਼ਟੀ ਤੇ ਮੈਂ ਮੁੜ ਕੇ ਆਇਆ ਨਹੀਂ ਤੇ ਪਤਾ ਨੀ ਕਿੱਥੇ ਸੀ ਉਹਨੇ ਪੁੱਛਿਆ ਇੱਕ ਵਾਰ ਮੈਨੂੰ ਦੱਸ ਦੇ ਸਹੀ ਉਹ ਕੌਣ ਹੈ ਜਿਹਨੇ ਤੈਨੂੰ ਇੰਨੀ ਚਾਬੀ ਭਰੀ ਤੇ ਜਿਹਨੇ ਤੈਨੂੰ ਉੱਥੇ ਭੇਜਿਆ ਤੇ ਸਿੱਖ ਨੇ ਆਖਿਆ ਉਹਦਾ ਨਾਮ ਗੁਰੂ ਨਾਨਕ ਸਾਹਿਬ ਹੈ
ਮੈਨੂੰ ਮਿਲ ਗਿਆ ਸੀ ਇੱਕ ਦਿਨ ਸਿੱਖ ਨੇ ਆਖਿਆ ਮੈਨੂੰ ਜੰਗਲ ਵਿੱਚ ਲੱਕੜਾਂ ਵੱਢਦੇ ਨੂੰ ਤੇ ਮੈਂ ਹੱਥ ਜੋੜ ਕੇ ਆਖਿਆ ਮਹਾਰਾਜ ਮੈਨੂੰ ਵੀ ਕੋ ਉਪਦੇਸ਼ ਦੇ ਦਿਓ ਕਹਿੰਦੇ ਉੱਪਰ ਕੋ ਵਾਹੇ ਔਰ ਨੀਚੇ ਕੋ ਗੁਰੂ ਨਹੀਂ ਬੋਲੋ ਮੈਂ ਕੀ ਕਿਹਾ ਉੱਪਰ ਨੂੰ ਜਾਣਾ ਤੇ ਕੀ ਕਹਿਣਾ ਥੱਲੇ ਆਉਣਾ ਤੇ ਬਸ ਇਹੀ ਉਪਦੇਸ਼ ਦੇ ਕੋ ਚਲੇ ਗਿਆ ਸੀ ਮੈਨੂੰ ਨੀ ਪਤਾ ਕੀ ਹੋਇਆ ਹੈ ਇਹ ਸੁਰਤ ਉੱਥੇ ਤੱਕ ਚਲੇ ਗਈ ਉਸ ਗੁਰੂ ਨਾਨਕ ਦੇ ਤੁਸੀਂ ਪੁੱਤ ਕਿਸੇ ਪੰਡਿਤ ਕੋਲ ਨਾ ਜਾਇਓ ਕੀ ਕਿਹਾ ਮੈਂ ਕਿਸੇ ਪੱਥਰ ਦੀ ਮੁੰਦਰੀ ਹੱਥ ਚ ਲੈ ਕੇ ਨਾ ਪਾਇਓ ਰੱਬ ਬਾਹੋਂ ਫੜ ਕੇ ਦਰਗਾਹ ਚੋਂ ਬਾਹਰ ਕੱਢ ਦੂ ਤੈਨੂੰ ਕੜੇ ਤੋਂ ਸਬਰ ਨਾ ਆਇਆ ਮੌਲੀ ਲੈ ਕੇ ਹੱਥ ਚ ਕਿਤਿਓ ਨਾ ਬੰਨਿਓ ਗੁਰੂ ਨਾਨਕ ਸਾਹਿਬ ਜਿਹਦੇ ਹੱਥ ਚ ਮੌਲੀ ਹੋਈ ਦਰਗਾਹ ਚੋਂ ਬਾਹੋਂ ਫੜ ਕੇ ਬਾਹਰ ਕੱਢ ਦੂ ਆਪਣੇ ਚਰਨਾਂ ਚੋਂ ਧੱਕੇ ਮਾਰ ਕੇ ਬਾਹਰ ਕੱਢ ਦੂ ਜਿਸ ਬੰਦੇ ਨੇ ਜਾਂ ਪੱਥਰ ਦੀ ਮੁੰਦਰੀ ਪਾਈ ਹੋਈ ਜਾਂ ਕਿਤੇ ਲੈ ਕੇ ਕਿਸੇ ਕੋਲੋਂ ਮੌਲੀ ਹੱਥ ਚ ਬੱਧੀ ਹੋਈ ਸਾਡੇ ਹੱਥ ਸਾਰੀਆਂ ਬਿਮਾਰੀਆਂ ਦਾ ਇਲਾਜ ਕਰਤਾ ਸਰਬਲੋਕ ਦਾ ਕੜਾ ਪਾਤਾ ਆਖਿਆ ਪੁੱਤ ਅੱਜ ਤੋਂ ਬਾਅਦ ਤੈਨੂੰ ਤੱਤੀ ਵਾਹ ਨਾ ਲੱਗੀ ਚੌਗਿਰਦ ਹਮਾਰੇ ਦੁੱਖ ਇਹ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ ਰਾਮ ਨਾਮ ਔਖਦ ਦੀਆ ਏਕਾ ਲਿਵਲਾਈ ਰਾਤ ਲੀਏ ਤਿਨ ਰੱਖਣ ਹਾਰ ਸਭ ਵਿਆਹ ਬਤਾਈ ਕਹੋ ਨਾਨਕ ਕਿਰਪਾ ਪਈ ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਮਿੰਗਾ ਹੋਆ ਤੇ ਪੰਜ ਪਿਆਰੇ ਸਾਹਿਬਾਨ ਇਹ ਉਪਦੇਸ਼ ਦਿੰਦੇ ਨੇ ਜਿਹੜੇ ਪੰਜਾਂ ਚ ਲੱਗਦੇ ਜਿਹੜੇ ਸਿੱਖ ਦੇ ਹੱਥ ਸਰਬਲੋ ਦਾ ਕੜਾ ਹੋਊਗਾ ਮਰਦੇ ਦਮ ਤੱਕ ਗੁਰੂ ਕਰਜਾਈ ਨਹੀਂ ਹੋਊਗਾ ਐਸੀਆਂ ਰਹਿਮਤਾਂ ਕੀਤੀਆਂ ਫੁੱਲਾਂ ਨਾਲ ਚਿਤਾਰਿਓ ਜੀ ਅਸੀਸ ਬਖਸ਼ੋ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਹੈ ਜਿਹਨੇ ਜਿਹਨੇ ਅਜੇ ਅੰਮ੍ਰਿਤ ਨਹੀਂ ਛਕਿਆ ਪੁੱਛੋ ਆਪਣੇ ਆਪ ਨੂੰ ਮੈਂ ਅੰਮ੍ਰਿਤ ਛਕਿਆ ਹੈ ਜੇ ਅੱਗੋਂ ਜਵਾਬ ਆਉਂਦਾ ਨਹੀਂ ਤੇ ਫਿਰ ਰਹਿੰਦੇ ਸਵਾਸ ਨੈ ਬਿਲੰਬ ਧਰਮੰ ਬਾਣੀ ਆਉਂਦੀ ਨੈ ਬਿਲੰਬ ਮਣੇ ਧਰਮ ਦਾ ਕੰਮ ਕੰਨਾਂ ਚ ਆਵਾਜ਼ ਪੈ ਜੇ ਤੇ ਦੇਰ ਨਾ ਕਰਿਓ ਅਗਲੀ ਰਾਤ ਪਤਾ ਨੀ ਆਉਣੀ ਆ ਕਿਵੇਂ ਆਪਣੀ ਜ਼ਿੰਦਗੀ ਤੇ ਮੋਹਰ ਲਵਾ ਲਓ ਗੁਰੂ ਦੀ ਅਸੀਂ ਅੰਮ੍ਰਿਤ ਧਾਰੀ ਗੁਰੂ ਕੇ ਸਿੱਖ ਨੈ ਬਿਲੰਬ ਧਰਮੰ ਬਿਲੰਬ ਪਾਪੰ ਪਾਪ ਕਰਨ ਲੱਗੇ ਗੁਨਾਹ ਕਰਨ ਲੱਗੇ ਜੇ ਕਿਸੇ ਦਾ ਮਰਡਰ ਕਰਨਾ ਹੈ ਨਾ ਤੇ ਇੱਕ ਰਾਤ ਦੇਰੀ ਕਰ ਲਿਓ ਹੋ ਸਕਦਾ ਕੱਲ ਤੁਹਾਨੂੰ ਕੁਛ ਸਮਝਾ ਦੇ ਵੀ ਜੇਲ੍ਹ ਦੀ ਕਾਲ ਕੋਠੜੀ ਬੜੀ ਬੁਰੀ ਹੁੰਦੀ ਜੇ ਤੇ ਬੜੀਆਂ ਸਜਾਵਾਂ ਮਿਲਦੀਆਂ ਮਰਡਰ ਕਰਨ ਵਾਲੇ ਨੂੰ 20 ਸਾਲ ਅੰਦਰ ਭੇਜਣਾ ਕਿਸੇ ਨੇ ਸਮਝਾ ਦਿੱਤਾ ਦੇਰੀ ਕੀਤੀ ਤੇ ਸਮਝਾਇਆ ਨਾ ਮਗਰ ਧਰਮ ਦੇ ਕੰਮ ਕਰਨ ਲੱਗਿਆ ਕਿਸੇ ਦੀ ਸਲਾਹ ਨਾ ਲਿਓ ਗੁਰੂ ਦੀ ਆਵਾਜ਼ ਸੁਣਿਓ ਅੰਮ੍ਰਿਤ ਛਕੋ ਗੁਰੂ ਵਾਲੇ ਬਣੋ ਪੰਥ ਖਾਲਸਾ ਲਈ ਚੜ੍ਹਦੀ ਕਲਾ ਲਈ ਅਰਦਾਸ ਕਰਿਆ ਕਰੋ ਹਰ ਸਿੱਖ ਵੀ ਸਤਿਗੁਰੂ ਇਹ ਪੰਥ ਖਾਲਸਾ ਖੇਤੀ ਮੇਰੀ ਕਰੋ ਸੰਭਾਲ ਹੋਂ ਤੇ ਸਕੇਰੀ ਤੁਸੀਂ ਕਿਹਾ ਸੀ ਇਹ ਦਾੜਿਆਂ ਵਾਲੇ ਇਹ ਕੇਸਕੀਆਂ ਵਾਲੀਆਂ ਇਹ ਅੰਮ੍ਰਿਤਧਾਰੀ ਬੱਚੇ ਬੱਚੀਆਂ ਇਹ ਮੇਰੇ ਖੇਤ ਵਿੱਚ ਉੱਗੀ ਹੋਈ ਖੇਤੀ ਹੈ ਜੇ ਇਸ ਖੇਤ ਵਿੱਚ ਕੋਈ ਡੰਗਰ ਪਊਗਾ ਤੇ ਉਸ ਡੰਗਰ ਨੂੰ ਮੋੜਨ ਵਾਲਾ ਮੈਂ ਬੈਠਾ ਹਾਂ ਸਿਰ ਉੱਪਰ ਠਾਡਾ ਗੁਰਸੂਰਾ ਨਾਨਕ ਭੁਲਾਣਾ ਚਤਾਰੇ ਦੀ ਅਸੀਸ ਬਖਸ਼ ਸਾਰਿਆਂ ਨੂੰ ਸਤਿਗੁਰੂ ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ।